ادي ذات واسطے بے شمار نعت ادا درود و سلام امام الانبیاء خطیب الانبیاء رہبر و رہنما ساری کائنات دے امام پیغمبر جناب محمد رسول اللہ صلی اللہ علیہ وآلہ وسلم دی ذات گرامی واسطے اتلے سپیکر بند کرو اندرلے دی آواز تھوڑی جی کھولو میں حکومت دی پالیسی نو سامنے رکھ دیا ہویا بڑے ہی مختصر وقت دے اندر چند گزارشات کرنا چاہنا وا بلا توحید اپنی بات کا آغاز کرنا چاہنا اللہ کی دعا ہے کہ تسی جننے بھی تشریف لے کے آندے ہو یا میری ماواں بہناں آندیاں نے اللہ سارے دا اونا قبول فرمائے عزیز ساتھیو کیتے جوابے با مطابق میں آج بڑے اختصار دے نال واقعہ معراج بیان کرنا چاہنا وا کہ نبی پاک صلی اللہ علیہ وآلہ وسلم نو بیمار جسم اللہ نے آسمانہ دی سیر کروائیے بعض آندے نے کہ نہیں جی جسم نال نہیں سیر کروائی او تے خواب اندر کلی روح نو ہی سیر کروائی گئی سی نہیں روح نو اگر کلی سیر ہوندی تے مکے والیاں نو اختلاف نہیں سی ہونا مکے والیاں نو اختلاف اودو ہویا جدوں انہاں نو دسیا گیا بیما جسم میں آسمان دی سیر کر کے آیا ماں پھر کلی روح دا سیر کر کے آنا ایڈا کمال نہیں جڈا جسم دا نال جا کے سیر کرنا کمال ہے لوگوں سوال پیدا ہوندا ہے کہ معراج آخر آسمانا دی سیر جنت جہنم دا منظر اللہ نے اپنے محبوب نو وکھایا تے کیوں وکھایا بندے سوال ذہن اندر پیدا ہوندا ہے کہ کیوں اللہ نے معراج کروائی ہے آؤ میں دسنا وا کہ معراج کروان دا مقصد کی ہے کیوں اللہ نے معراج کروائی ہے پہلے نمبر تے مکہ شہر تے مکے شہر دے اندر آمینہ دے لال تے اینے ظلم ہوئے اینے ستم ہوئے میرے آقا نو چاچے ابو طالب دے نال چند ساتھیاں نو شیب ابی طالب اندر بند کیتا گیا پہلا غم میرے نبی تے آیا ہے میرے آقا نو توجہ میرے والے شیب ابی طالب دے اندر بند کیتا گیا ٹائی پونے تین سال شیب ابی طالب دے اندر گزارن تو بعد اینا مکے والیاں نے جڑا بائی کاٹ لکھے ہے ایک جڑی چیز تے لکھ کے تے بیت اللہ دے اندر آویزاں کیتے ہیں انہوں سیوی لگ گئی تے او جڑا لکھے آیا جدے تے تحریر لکھیے او ختم ہو گیا جدو تحریر ختم ہوئیے تے بائی کاٹ بھی ختم ہو گیا پھر میرے تیرے بال پیغمبر جناب محمد صلی اللہ علیہ وسلم شیب ابی طالب جو باہر آئے نے میرے پیغمبر دی بیوی اما جی خدیجہ رضی اللہ تعالی عنہا سردار باپ دی سردار بیٹی بڑے ناز و نخرے اندر پلن والی اما خدیجہ بیمار ہو گئیاں نے شیب علی ابی طالب دے وچوں باہر آندے آئیں تھوڑی دیر تو بعد ہی چند دن گزر جان تو بعد اما خدیجہ دنیا تو انتقال
ਕਾਲ ਕਰ ਗਈਆਂ ਨੇ, ਅੰਮਾ ਖਦੀਜਾ ਫੌਤ ਹੋ ਗਈਆਂ ਨੇ। ਓਏ ਫਤਿਆਣੇ ਵਾਲਿਆ, ਜਿਹਦੀ ਗਮਖਾਰ ਬੀਵੀ ਫੌਤ ਹੋ ਜਾਏ, ਉਹਨੂੰ ਪੁੱਛਣਾ ਉਹਦੀ ਜ਼ਿੰਦਗੀ ਤੇ ਕਿਹੋ ਜਿਹਾ ਦਿਨ ਬੀਤਦੇ ਨੇ। ਜਦੋਂ ਨਬੀ ਪਾਕ ਦੀ ਬੀਵੀ ਫੌਤ ਹੋਈ, ਫਿਰ ਐਸੀ ਬੀਵੀ ਖਦੀਜਾ ਜਿਹੜੀ ਗਮਖਾਰ ਬੀਵੀ ਏ, ਜਿਹੜੀ ਦੁੱਖ ਸੁੱਖ ਦੀ ਸਾਥੀ ਏ, ਆਕਾ ਫਰਮਾਉਂਦੇ ਨੇ ਮੱਕੇ ਵਾਲੇ ਮੇਰੇ ਤੇ ਜ਼ੁਲਮ ਕਰਦੇ, ਜ਼ਿਆਦੀਆਂ ਕਰਦੇ। ਮੈਂ ਘਰ ਆਉਂਦਾ, ਅੰਮਾ ਖਦੀਜਾ ਮੇਰੇ ਨਬੀ ਨਾਲ ਕਿੰਨਾ ਪਿਆਰ ਕਰਦੀ ਏ। ਆਕਾ ਫਰਮਾਉਂਦੇ ਨੇ ਮੈਂ ਘਰ ਆਉਂਦਾ ਵਾ, ਖਦੀਜਾ ਮੈਨੂੰ ਹੌਸਲੇ ਦਿੰਦੀ ਏ, ਖਦੀਜਾ ਮੈਨੂੰ ਤਸੱਲੀਆਂ ਦਿੰਦੀ ਏ, ਨਾਲੇ ਮੇਰੇ ਜ਼ਖਮਾਂ ਤੇ ਥਾਏ ਰੱਖਦੀ ਏ, ਨਾਲੇ ਜ਼ਖਮਾਂ ਤੇ ਫਾਏ ਰੱਖਦੀ ਏ, ਨਾਲੇ ਦਲਾਸੇ ਦਿੰਦੀ, ਤਸੱਲੀਆਂ ਦਿੰਦੀ ਏ। ਸੋਹਣਿਓ ਪਰੇਸ਼ਾਨ ਨਾ ਹੋਇਆ ਜੇ, ਅੱਲਾ ਤੁਹਾਡੇ ਵਰਗੇ ਬੰਦਿਆਂ ਨੂੰ ਕਦੀ ਜ਼ਾਇਆ ਨਹੀਂ ਕਰੇਗਾ। ਮੇਰੇ ਨਬੀ ਨੂੰ ਪਹਿਲਾ ਸਦਮਾ ਕਿ ਸ਼ੇਬੇ ਅਬੀ ਤਾਲਬ ਅੰਦਰ ਬੰਦ ਕੀਤਾ ਗਿਆ, ਦੂਜੇ ਨੰਬਰ ਤੇ ਮੇਰੇ ਨਬੀ ਨੂੰ ਸਦਮਾ ਪਹੁੰਚਿਆ। ਗਮਖਾਰ ਬੀਵੀ ਅੰਮਾ ਖਦੀਜਾ ਦੁਨੀਆਂ ਤੋਂ ਚਲੀਆਂ ਗਈਆਂ ਨੇ। ਤੀਜੇ ਨੰਬਰ ਤੇ ਜਿਹੜਾ ਸਦਮਾ ਅਮੀਨਾ ਦੇ ਲਾਲ ਨੂੰ ਪਹੁੰਚਿਆ, ਮੇਰੇ ਵੱਲ ਤੱਕ ਮੈਂ ਤੇਰੇ ਦਿਮਾਗ ਅੰਦਰ ਕੋਈ ਗੱਲ ਪਾਉਣਾ ਚਾਹੁੰਦਾ ਵਾਂ। ਤੀਜਾ ਸਦਮਾ ਅੰਮਾ ਖਦੀਜਾ ਦੇ ਦੁਨੀਆਂ ਤੋਂ ਜਾਣ ਤੋਂ 3 ਮਹੀਨੇ ਬਾਅਦ, ਮੇਰੇ ਨਬੀ ਦਾ ਚਾਚਾ, ਬੜਾ ਹੀ ਪਿਆਰ ਕਰਨ ਵਾਲਾ, ਬੜੀਆਂ ਹੀ ਮੁਹੱਬਤਾਂ ਕਰਨ ਵਾਲਾ ਚਾਚਾ ਸਰਦਾਰ ਅਬੂ ਤਾਲਬ ਵੀ ਫੌਤ ਹੋ ਗਿਆ। ਓਏ ਲੋਗੋ, ਇਸ ਸਾਲ ਨੂੰ ਆਮਲ ਹੁਜ਼ਨ ਦਾ ਸਾਲ ਕਿਹਾ ਜਾਂਦਾ ਹੈ, ਗਮ ਦਾ ਸਾਲ ਇਸ ਸਾਲ ਨੂੰ ਕਿਹਾ ਜਾਂਦਾ ਹੈ। ਜਿਹੜੇ ਸਾਲ ਅੰਦਰ ਪੈ ਦਰ ਪੈ ਮੇਰੇ ਨਬੀ ਤੇ ਕਈ ਗਮ ਆਏ ਨੇ, ਇਸ ਸਾਲ ਨੂੰ ਆਮਲ ਹੁਜ਼ਨ ਵੀ ਇਸੇ ਵਾਸਤੇ ਕਹਿੰਦੇ ਨੇ। ਜਦੋਂ ਚਾਚਾ ਅਬੂ ਤਾਲਬ ਵੀ ਫੌਤ ਹੋ ਗਿਆ, ਪਹਿਲੇ ਚਾਚੇ ਦਾ ਕਾਫਰਾਂ ਨੂੰ ਕੁਝ ਡਰ ਹੁੰਦਾ ਸੀ, ਹੁਣ ਮੇਰੇ ਨਬੀ ਦੇ ਸਿਰ ਤੋਂ ਚਾਚੇ ਦਾ ਸਾਇਆ ਵੀ ਉੱਠ ਗਿਆ। ਮੇਰੇ ਆਕਾ ਤੇ ਮੱਕੇ ਵਾਲਿਆਂ ਪਾਬੰਦੀਆਂ ਲਗਾ ਦਿੱਤੀਆਂ ਨੇ, ਇਹਨਾਂ ਨੇ ਪਾਬੰਦੀਆਂ ਐਦ ਕਰ ਦਿੱਤੀਆਂ ਨੇ ਕਿ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਤੂੰ ਮੱਕੇ ਅੰਦਰ ਦੀਨ ਨਹੀਂ ਦੱਸ ਸਕਣਾ, ਤੂੰ ਮੱਕੇ ਅੰਦਰ ਤੋਹੀਦ ਨਹੀਂ ਬਿਆਨ ਕਰ ਸਕਣਾ ਏ। ਮੇਰੇ ਆਕਾ ਇੱਕ ਦਿਨ ਹਜ਼ਰਤ ਜ਼ੈਦ ਬਿਨ ਹਾਰਸਾ ਰਜ਼ੀ ਅੱਲਾਹੁ ਤਾਲਾ ਅਨਹੁ ਨੂੰ ਨਾਲ ਲਿਆ, ਆਕਾ ਤੈਫ ਅੰਦਰ ਚਲੇ ਗਏ। ਤੈਫ ਅੰਦਰ ਜਾ ਕੇ ਦੀਨ ਦੀਆਂ ਵਾਜ਼ਾਂ ਕੀਤੀਆਂ, ਵਾਕਿਆ ਬੜਾ ਲੰਬਾ ਏ। ਜਦੋਂ ਵਾਜ਼ਾਂ ਕੀਤੀਆਂ, ਇਹਨਾਂ ਨੇ ਮੇਰੇ ਨਬੀ ਨੂੰ ਨਹੀਂ ਮੰਨਿਆ, ਮੇਰੇ ਨਬੀ ਦਾ ਮੁਕਾਮ ਨਹੀਂ ਪਹਿਚਾਣਿਆ, ਇਹਨਾਂ ਮੇਰੇ ਨਬੀ ਦਾ ਸ਼ਾਨ ਨਹੀਂ ਸਮਝਿਆ। ਇਹਨਾਂ ਨੇ 3 ਮੀਲ ਤੱਕ ਮੇਰੇ ਆਕਾ ਨੂੰ ਪੱਥਰ ਮਾਰੇ ਨੇ। ਲੋਕੋ ਮੇਰੇ ਆਕਾ ਬਿਆਨ ਫਰਮਾਉਂਦੇ ਨੇ ਕਿ ਸਾਰੀ ਜ਼ਿੰਦਗੀ ਅੰਦਰ ਜਿੰਨੇ ਗਮ ਆਏ ਨੇ, ਪਰ ਜਿਹੜਾ ਤੈਫ ਅੰਦਰ ਗਮ ਆਇਆ, ਉਹਦਾ ਮੁਕਾਬਲਾ ਕੋਈ ਗਮ ਵੀ ਨਹੀਂ ਕਰ ਸਕਦਾ। ਇੰਨਾ ਗਮ ਤੈਫ ਅੰਦਰ, ਮੇਰੇ ਆਕਾ ਫਰਮਾਉਂਦੇ ਨੇ ਮੈਂ ਡਿੱਗ ਪੈਂਦਾ ਵਾਂ, ਪੱਥਰ ਵੱਜਦੇ ਨੇ, ਜ਼ਖਮਾਂ ਦੀ ਤਾਬ ਨਾ ਲਿਆਂਦਿਆਂ ਹੋਇਆ ਮੈਂ ਡਿੱਗ ਪੈਂਦਾ ਵਾਂ। ਇਹ ਮੈਨੂੰ ਬਾਹ ਫੜ ਕੇ ਫਿਰ ਖੜਾ ਕਰ ਦਿੰਦੇ ਨੇ, ਧੱਕਾ ਮਾਰਦੇ ਨੇ, ਅਗਾਂਹ ਭਜਾਉਂਦੇ ਨੇ, ਪਿੱਛੋਂ ਪੱਥਰ ਮਾਰਦੇ ਨੇ। ਮੇਰੇ ਆਕਾ ਨੂੰ 3 ਮੀਲ ਤੱਕ ਪੱਥਰ ਮਾਰੇ ਗਏ, ਕਸੂਰ ਕੀ ਹੈ? ਲਾ ਇਲਾਹਾ ਇਲੱਲਾ। ਓਏ ਲੋਕੋ, ਛੱਡ ਦਿਓ ਸਾਰੇ ਐਰੇ ਗਹਿਰਿਆਂ ਨੂੰ, ਛੱਡ ਦਿਓ, ਇੱਕ ਰੱਬ ਨੂੰ ਮੰਨ ਲਓ। ਤੇ ਉਹਨਾਂ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ ਨੇ। ਮੇਰੇ ਆਕਾ ਨੂੰ ਇਹ ਵੀ ਸਦਮਾ ਪਹੁੰਚਿਆ ਏ, ਪੈ ਦਰ ਪੈ ਜਦੋਂ 3-4 ਸਦਮੇ ਆਏ ਨੇ, ਹੁਣ ਮੇਰੇ ਆਕਾ ਵਾਪਸ ਮੱਕੇ ਅੰਦਰ ਤਸ਼ਰੀਫ ਲਿਆਏ ਨੇ। ਆਕਾ ਚੁੱਪ ਚੁੱਪ ਰਹਿਣ ਲੱਗ ਪਏ ਨੇ, ਆਕਾ ਬੜੇ ਗਮਜ਼ਦਾ ਹੋ ਕੇ, ਗਮਗੀਨ ਜਿਹਾ ਹੋ ਕੇ ਰਹਿਣ ਲੱਗ ਪਏ ਨੇ। ਅੱਲਾ ਪਾਕ ਨੇ ਫਿਰ ਮੇਰੇ ਮਹਿਬੂਬ ਦਾ ਦਿਲ ਬਹਿਲਾਉਣ ਵਾਸਤੇ, ਆਕਾ ਦਾ ਦਿਲ ਲਾਲਚ ਲਾਉਣ ਵਾਸਤੇ ਆਪਣੇ ਕੋਲ ਅਸਮਾਨਾਂ ਤੇ ਬੁਲਾ ਲਿਆ ਏ। ਵੇਂਦੇ ਨਹੀਂ ਹੋ, ਬੱਚਾ ਰੋਣ ਲੱਗ ਪਵੇ, ਅੱਬੂ ਚੁੱਕ ਲੈਂਦਾ ਹੈ, ਬਾਹਰ ਲੈ ਜਾਂਦਾ ਹੈ ਦੁਕਾਨ ਤੇ, ਬਾਹਰ ਕਿਤੇ ਨਾ ਕਿਤੇ ਲੈ ਜਾਂਦਾ ਹੈ, ਸੈਰ ਕਰਵਾ ਲੈਂਦਾ ਹੈ, ਬੱਚਾ ਲਾਲਚ ਲੱਗ ਜਾਂਦਾ ਹੈ। ਮੇਰੇ ਆਕਾ ਨੂੰ ਸਦਮੇ ਆਏ, ਆਕਾ ਨੂੰ ਗਮ ਆਏ, ਅੱਲਾ ਨੇ ਆਸਮਾਨਾਂ ਦੀ ਸੈਰ ਕਰਵਾ ਕੇ ਮੁਹੰਮਦ ਦੇ ਗਮ ਦੂਰ ਕਰ ਦਿੱਤੇ ਨੇ। ਫਿਰ ਕਿਵੇਂ ਸੈਰ ਕਰਵਾਈ? ਕੁਰਾਨ ਬੋਲਿਆ, ਇਹ 15ਵਾਂ ਪਾਰਾ ਤੇ ਸੂਰਾ ਬਨ ਇਸਰਾਇਲ ਦੀ ਪਹਿਲੀ ਆਇਤ ਏ। ਅੱਲਾ ਫਰਮਾਉਂਦੇ ਨੇ ਸੁਬਹਾਨ ਅੱਲਜ਼ੀ ਅਸਰਾ ਬਿ ਅਬਦੀਹੀ ਲੈਲ
من المسجد الحرام إلى المسجد الأقصى الذي باركنا حوله لنريه من آياتنا إنه هو السميع البصير. اللہ نے پہلے لفظ سبحان بولے آئے، لفظ سبحان کیوں بولے آئے؟ اللہ پاک نے ایڈی وڈی گل جو کر چھڑی ہے، ایک رات بھی نہیں، ایک رات دے کچھ حصے دے اندر اللہ نے اپنے نبی نو مسجد حرام تو لے کے مسجد اقصا تک، مسجد اقصا تو لے کے ستاں آسمان دی سیر جو کروا دیتی ہے. عقل نہیں مندی، عقل دا کم چھٹ جاندی ہے کہ اینی وڈی سیر تے رات دے کچھ حصے اندر. اس واسطے اللہ نے پہلا ہی لفظ سبحان بول کے دس دیتا ہے، مگال دے اندر نہ پہ جایا جے، شک و شبہات اندر نہ پہ جایا جے. لجان جان والے دا کمال نہیں، لجان والا ہی سبحان ہے. شاک اندر نہ پہ جایا جے، لے جان والا سبحان ہے. اللہ نے ایتھے بھی لفظ سبحان بولے آئے. لوگو ایک مقام ہور مینوں یاد آیا جتھے اللہ نے لفظ سبحان بولے آئے، جدو اللہ نے فرشتیاں دے سامنے چند چیزاں رکھ دیتیاں نے. اللہ فرما دے نے فرشتے اینا چیزاں دے مینوں نا دسو، نا اینا چیزاں دے نا گن کے مینوں دسو اے کیڑیاں کیڑیاں چیزاں نے. تے اے سارے فرشتے جدو نام نہیں آئے تے فرشتے کی آندے نے، کالو سبحانکا لا علم لنا الا ما علمتنا انکا انت العلیم الحکیم. اللہ تو پاک سانو نہیں پتا، سانو تے اونا ہی پتا جنہ علم تو سانو دے چھڑیا. اللہ تو پاک کالو سبحانکا، اللہ تو پاک ایتھے بھی اللہ نے لفظ سبحان بولے آئے، سبحان اللذی پاک او ذات اسرا بیاتی ہی سیر کروائی جنہیں اپنے بندے نو. اللہ بندے دا لفظ کیوں لے آئی؟ اللہ عبد دا لفظ کیوں استعمال کیتا ہی؟ میں تے پھر کیا کرنا وا، اللہ دے ہون گے کتے مغالطہ نہ لگ جائے، کتے شک اندر نہ گل پہ جائے کہ بندہ ہو کے کیویں جا سکدا ہے. جویں یہودیاں نو شک پہ گیا، انہاں کہہ دتا عزیر تے اللہ دا پتر ہے. جویں عیسائیاں نو شک پہ گیا، انہاں کہا جی عیسیٰ تے اللہ دا پتر ہے. اللہ نے مغالطہ کٹ دیتے نے، سارے شکوے دور کر دیتے نے. اللہ فرماندے نے سبحان اللذی اسرا بعبدہ، میں اپنے بندے نو سیر کروائیے. ایک ہور مقام مینوں یاد آیا جتھے اللہ نے لفظ عبد استعمال کیتا ہے. کافر بہ گئے، مکے والے جڑ کے بہ گئے، آندنے محمد، یار کلیجے ٹھنڈ پاؤ، محمد صلی اللہ علیہ وسلم ایک اللہ ہو کے بہ جاندا ہے. پہلیاں قوماں دے قصے تے کہانیاں گڑ گڑ کے لیا کے سانو سنائی جاندا ہے. جدوں مکے والیاں نے اے گلاں کیتیاں نے تے اللہ نے قرآن نازل کر دیتا. اللہ فرماندے نے وا ان کنتم فی ریب مما نزلنا علی عبدنا فاتو بسورۃ من مثلی میرا پہلا پارا ہی سورہ بقرہ. اللہ فرما دینے لوگ اے مکے والے، اگر تانو شک اس قرآن تے جیڑا میں نازل کیتا ہے اپنے بندے تے، تے پھر اے دے ورگی ایک سورت ہی لے آؤ. تانو جو لگتا ہے پہلے کسے کہانیاں کڑ کے لیا،
ਫਿਰੇ ਦੇ ਵਰਗੀ ਇੱਕ ਸੂਰਤ ਹੀ ਲੈ ਕੇ ਆਉਣਾ ਫਾਤੂ ਬੇਸੋਰਾ ਤਿਸਲੀ ਇਹਦੇ ਵਰਗੀ ਇੱਕ ਸੂਰਤ ਹੀ ਲੈ ਕੇ ਆਉਣਾ ਅੱਲਾਹ ਨੇ ਮੁਗਲ ਤੇ ਦੂਰ ਕਰ ਦਿੱਤੇ ਓਏ ਮੈਂ ਮੰਨਣਾ ਵਾ ਅਗਰ ਨਬੀ ਨੇ ਅੱਲਾਹ ਨੇ ਆਪਣੇ ਨੂਰ ਨੂੰ ਹੀ ਸੈਰ ਕਰਵਾਈਏ ਮੈਂ ਮੰਨਣਾ ਵਾ ਮੈਂ 2 ਮਿੰਟ ਵਾਸਤੇ ਮੰਨ ਜਾਣਾ ਵਾ ਪਰ ਮੈਂ ਕੁਰਾਨ ਦੀ ਇਹ ਸੂਰਤ ਨੂੰ ਫਿਰ ਕਿੱਥੇ ਲੈ ਕੇ ਜਾਵਾਂ ਕੁਲ ਹੂ ਅੱਲਾਹ ਅਹਦ ਅੱਲਾਹ ਸਮਦ ਲਮ ਯਲਿਦ ਵਲਮ ਯੂਲਦ ਵਲਮ ਯਕੁਨ ਲਹੂ ਕੁਫੁਵਨ ਅਹਦ ਓਏ ਲੋਗੋ ਮੈਂ ਸੂਰਤ ਨੂੰ ਕਿੱਥੇ ਲੈ ਕੇ ਜਾਵਾਂ ਲਮ ਯਲਿਦ ਵਲਮ ਯੂਲਦ ਲਮ ਯਲਿਦ ਵਲਮ ਯੂਲਦ ਕਦੇ ਕੁਰਾਨ ਪੜਿਆ ਹੁੰਦਾ ਲਮ ਯਲਿਦ ਵਲਮ ਯੂਲਦ ਇਹਦਾ ਤਰਜਮਾ ਕੀਤਾ ਹੁੰਦਾ ਤੇ ਮੁਗਾਲ ਤੇ ਦੂਰ ਹੋ ਜਾਂਦੇ ਅੱਲਾਹ ਦੇ ਨੇ ਨਾ ਮੈਂ ਕਿਸੇ ਵਿੱਚੋਂ ਜੰਮਿਆ ਨਾ ਮੈਂ ਕਿਸੇ ਨੂੰ ਜੰਮਿਆ ਮੇਰੀ ਔਲਾਦ ਕੋਈ ਨਹੀਂ ਮੇਰੀ ਔਲਾਦ ਤੋਂ ਮੈਂ ਪਾਕ ਹਾਂ ਨਾ ਮੈਂ ਕਿਸੇ ਦੀ ਔਲਾਦ ਹਾਂ ਨਾ ਮੇਰੀ ਕੋਈ ਔਲਾਦ ਏ ਓਏ ਲੋਗ ਅੱਲਾਹ ਫਰਮਾਉਂਦੇ ਨੇ ਮੈਂ ਸੈਰ ਕਰਵਾਈ ਆਪਣੇ ਬੰਦੇ ਨੂੰ ਕਿਵੇਂ ਕਰਵਾਈ ਕਿੱਥੋਂ ਕਰਵਾਈ ਤੇ ਕਿੰਨਾ ਪੰਦ ਕਰਵਾਈਏ ਸੁਬਹਾਨ ਅੱਲਜ਼ੀ ਅਸਰਾ ਬਿਅਬਦਿਹਿ ਲੈਲਾ ਮਿਨਲ ਮਸਜਿਦਿਲ ਹਰਾਮ ਇਲਲ ਮਸਜਿਦਿਲ ਅਕਸਲ ਲਦੀ ਬਾਰਕਨਾ ਹੌਲਾਹੁ ਲਿਨੂਰੀਯਹੁ ਮਿਨ ਆਯਾਤਿਨਾ ਲਿਨੂਰੀਯਹੁ ਮਿਨ ਆਯਾਤਿਨਾ ਇਹ ਵੀ ਵਜ੍ਹਾ ਮਰਾਜ ਕਰਵਾਉਣ ਦੀ ਲਿਨੂਰੀਯਹੁ ਮਿਨ ਆਯਾਤਿਨਾ ਅੱਲਾਹ ਦੇ ਨੇ ਅਸੀਂ ਆਪਣੇ ਮਹਿਬੂਬ ਨੂੰ ਚੰਦ ਨਿਸ਼ਾਨੀਆਂ ਵਿਖਾਉਣੀਆਂ ਸਨ ਹੌਲੀ ਜ਼ੋਰ ਲਾ ਯਾਰ ਤੂੰ ਅਸਾਂ ਆਪਣੇ ਮਹਿਬੂਬ ਨੂੰ ਚੰਦ ਨਿਸ਼ਾਨੀਆਂ ਵਿਖਾਣੀਆਂ ਸਨ ਮਿਰਾਜ ਕਰਵਾਈਏ ਲੋ ਕਿਵੇਂ ਮਿਰਾਜ ਹੋਈਏ ਮੇਰੇ ਆਕਾ ਹਤੀਮ ਅੰਦਰ ਸੁੱਤੇ ਨੇ ਇੱਕ ਰਵਾਇਤ ਅੰਦਰ ਦੂਜੀ ਰਵਾਇਤ ਅੰਦਰ ਆਉਂਦਾ ਮੇਰੇ ਆਕਾ ਉਮੇ ਹਾਨੀ ਦੇ ਘਰ ਅੰਦਰ ਸੁੱਤੇ ਹੋਏ ਨੇ ਉਮੇ ਹਾਨੀ ਹਜ਼ਰਤ ਅਲੀ ਰਜ਼ੀ ਅੱਲਾਹ ਤਾਲਾ ਅਨਹੁ ਦੀ ਭੈਣ ਲੱਗਦੀ ਹੈ ਉਮੇ ਹਾਨੀ ਦੇ ਘਰ ਅੰਦਰ ਮੇਰੇ ਆਕਾ ਸੁੱਤੇ ਨੇ ਆਸਮਾਨ ਤੋਂ ਜਬਰੀਲ ਆ ਗਿਆ ਏ ਉਹਦੇ ਨਾਲ 2 ਫਰਿਸ਼ਤੇ ਨੇ ਇੱਕ ਰਵਾਇਤ ਅੰਦਰ ਆਉਂਦਾ ਛੱਤ ਪਾੜਿਆ ਗਿਆ ਛੱਤ ਖੋਲਿਆ ਗਿਆ ਛੱਤ ਖੋਲ ਕੇ ਫਰਿਸ਼ਤੇ ਥੱਲੇ ਆ ਗਏ ਨੇ ਮੈਨੂੰ ਉਹਨਾਂ ਨੇ ਨਾਲ ਲਿਆ ਤੇ ਚੁੱਕ ਕੇ ਜ਼ਮਜ਼ਮ ਦੇ ਕੂਏ ਤੇ ਚਲੇ ਗਏ ਨੇ ਜ਼ਮਜ਼ਮ ਦੇ ਕੂਏ ਤੇ ਜਾ ਕੇ ਉਹਨਾਂ ਮੈਨੂੰ ਲਿਟਾ ਦਿੱਤਾ ਮੈਨੂੰ ਲੰਮਿਆਂ ਪਾ ਦਿੱਤਾ ਉੱਥੇ ਲੰਮਿਆਂ ਪਾ ਕੇ ਮੇਰਾ ਸੀਨਾ ਚਾਕ ਕੀਤਾ ਏ ਇਹ ਗਲੇ ਤੋਂ ਲੱਗ ਕੇ ਧੁੰਨੀ ਤੱਕ ਨਾਸ ਤੱਕ ਮੇਰਾ ਉਹਨਾਂ ਨੇ ਸੀਨਾ ਚਾਕ ਕੀਤਾ ਇੱਕ ਸੋਨੇ ਦਾ ਤਸ਼ਤ ਲਿਆਂਦਾ ਗਿਆ ਏ ਉਹਦੇ ਵਿੱਚ ਮੇਰੇ ਦਿਲ ਨੂੰ ਰੱਖ ਕੇ ਤੇ ਜ਼ਮਜ਼ਮ ਦੇ ਪਾਣੀ ਨਾਲ ਧੋਤਾ ਗਿਆ ਏ ਜ਼ਮਜ਼ਮ ਦੇ ਪਾਣੀ ਨਾਲ ਮੇਰੇ ਦਿਲ ਨੂੰ ਧੋ ਕੇ ਦੁਬਾਰਾ ਹੀ ਉਵੇਂ ਵਿੱਚ ਰੱਖ ਕੇ ਤੇ ਸੀਨਾ ਸੀ ਦਿੱਤਾ ਗਿਆ ਫਿਰ ਮੈਂ ਕਿਉਂ ਨਾ ਦੀ ਮੁਹੱਬਤ ਦਾ ਇਜ਼ਹਾਰ ਕਰ ਜਾਵਾਂ ਓਏ ਅੱਲਾਹ ਵੱਲੋਂ ਜਬਰੀਲ ਨੂੰ ਹੁਕਮ ਹੋਇਆ ਅੱਲਾਹ ਵੱਲੋਂ ਜਬਰੀਲ ਨੂੰ ਹੁਕਮ ਹੋਇਆ ਇਸੇ ਵਕਤ ਜ਼ਮੀਨ ਦੀ ਤਰਫੇ ਥਾ ਜਾ ਆਖੀ ਜਾ ਕੇ ਮੇਰੇ ਮਹਿਬੂਬ ਨੂੰ ਤੋਂ ਸਾਡੀਆਂ ਉਲਫਤਾਂ ਦਾ ਆ ਕੇ ਮੁੱਲ ਪਾ ਜਾ ਛੇਤੀ ਜਾ ਜਬਰੀਲ ਨਾ ਦੇਰ ਲਾਵੀ ਲੈ ਕੇ ਮੇਰੇ ਮਹਿਬੂਬ ਨੂੰ ਇੰਜੇ ਆ ਜਾ ਜਬਰੀਲ ਤੂੰ ਜਾਨ ਨਾ ਏ ਘੜੀਆਂ ਸਖਤ ਹੁੰਦੀਆਂ ਇੰਤਜ਼ਾਰ ਦੀਆਂ ਦਿਲ ਦੇ ਬਾਹਰ ਅੰਦਰ ਠਾਠਾ ਮਾਰ ਉੱਠੀਆਂ ਅੱਜ ਉਲਫਤਾਂ ਉਸ ਦਿਲਦਾਰ ਦੀਆਂ ਵਈ ਕੋਲੋਂ ਪੈਗਾਮ ਸਲਾਮ ਸੁਣ ਕੇ ਆਪ ਰੱਬ ਦਾ ਸ਼ੁਕਰ ਬਜਾਣ ਲੱਗੇ ਨਿਕਲੇ ਹੁਜਰਿਓਂ ਬਾਹਰ ਅਲਹਮਦ ਪੜਦੇ ਨਾਲ ਸ਼ੌਕ ਦੇ ਵਜ਼ੂ ਫਰਮਾਨ ਲੱਗੇ ਵਜ਼ੂ ਕਰਕੇ ਹਜ਼ੂਰ ਜਾ ਬਾਹਰ ਨਿਕਲੇ ਛੋਲੇ ਹੁਸਨ ਦੇ ਦੂਰ ਤੱਕ ਜਾਣ ਲੱਗੇ ਮਿਲ ਕੇ ਸਾਰੇ ਨੂਰੀਆਂ ਨੇ ਕਿਹਾ
अशके मिलके सारे नूरिया ने क्या अशके शाना वेख के मेरी सरकार दिया आज दी रात अंदर मनिया जानिया ने गल्ला सारिया हर दिलदार दिया लोग मेरे आका नू जमजम दे कुएं ते लिया के आका दा सीना चा कीता गया इसो पहला भी एक बारी मेरे आका दा सीना चाक होया जदों अम्मा हलीमा दियां बकरियां मेरे आका चरा रहे ने जबरील आया नाल एक फरिश्ता है उथे भी सीना मेरे महबूब दा चाक होया अज मेरा जरी राते अज भी सीना मुबारक मेरे नबी दा चाक होया है आका फरमांदे ने सीना चाक करन तो बाद एक बुराक दी सवारी लियांदी गई है एक सवारी लियांदी गई है जिदा नाम बुराक है ओए लोगो जिन्नी किसे दी शान होए जिन्ना किसे दा मुकाम होए ते सवारियां भी ते ओवें दियां ही लियाईयां जांदियां ने अज साडा वजीर आजम ते एमपीए या एमएनए वजीर आजम तो उच्ची गल है एमपीए ते एमएनए स्कूटर ते पाईए तो दी शान नहीं जचदा नहीं ते मेरे आका दा मुकाम किन्ना उच्चा है लोगो अल्लाह दी कसम है आ वड्डे भरा लै एवें रोला ही जे भाबी नहीं मनते ये तो वड्डे भरा जिन्ना मनते ने ओए लोग लखा वड्डे भरा होवन मैं बिलाल दी जुत्ती तो कुर्बान कर दिया एवें रोला ही वड्डे भरा ला आका दा मुकाम किन्ना है लोग सवा लख नबियां नू शाना नहीं मिलियां जिहड़ियां मुहम्मद नू मिलियां ने सल्लल्लाहु अलैहि वसल्लम किसे नू मिराज होई ते आग अंदर जाके किसे नू मिराज होई ते दरिया अंदर जाके किसे नू मिराज होई ते मछली दे पेट अंदर जाके किसे नू मिराज होई ते छुरी थले आके वारियां मेरे महबूब दियां आईयां ने फरमाया मेरे जबरील जाना मेरे महबूब नू अरशां ते लैके आ अरश एवें ते सजदा ही नहीं पिया ओए ऐ शान मेरे महबूब दी ए आ मुकाम मेरे महबूब दा ए ओए लोगो जदों हुण बुराक दी सवारी लियांदी गई है बुराक है किवें दी ए आका फरमांदे ने घोड़े नालों छोटी है ते गधे नालों वड्डी है खच्चर नालों छोटी ते गधे नालों वड्डी है चिट्टे रंग दी बुराक आका फरमांदे ने मैं एदे उत्ते कदम या जे रखन लगा वा ते बुराक ने उछलना शुरू कर दिता है बुराक ने शोखियां वखानियां शुरू कर दितियां ने इन्हें उछलना कूदना शुरू कीता है ते जबरील बुराक दा कन्न फड़ के आंदा है नी बुराक तू जानदी नहीं हो अज तेरे ते कौन सवार होण लगा है नी बुराक ए जेड़ी हस्ती अज तेरे ते बैन लगी है एवें दी हस्ती ना पहले बैठी है ना क्यामत तक बवेगी ए जनाबे मोहम्मद सल्लल्लाहु अलैहि वसल्लम ने लोगो मैं ते पढ़िया जदों बुराक ने आमिना दे लाल दा नाम सुनिया बुराक पसीना पसीना हो गई है ओए आ सामने खड़ा बुराक होया आ सामने खड़ा बुराक होया नबी रब दा कदम उठान लगा बदन चार बुराक चलाक होया शोही अपनी जरा दिखान लगा जबरील वेखो बुराक ताई किवें अदब आदाब सिखान लगा तेरी पुशत ते कदम है टिकान लगा तैनू पता नहीं ए जगां दा पीर सोना तेरी पुशत ते कदम जो टिकान लगा सुन के गल बुराक सुन के गल बुराक सिद्धा होया सोने नबी तो शर्मा खान लगा नबी रब दे मार पलाक बैठे उड़ विच हवा दे जान लगा जिथे नजर जावे उथे कदम रखे जिथे नजर जावे उथे कदम रखे तेज तेज उडारियां मार लगा ओए लोगो बुराक आईए मेरे आका बुराक ते बह गए ने आग
ਕਾ ਫਰਮਾਉਂਦੇ ਨੇ ਇੰਨੀ ਤੇਜ਼ ਬੁਰਾ ਕੇ ਇੰਨੀ ਤੇਜ਼ ਬੁਰਾ ਕੇ ਜਿੱਥੇ ਦਾ ਕਦਮ ਜਾਂ ਨਿਗਾਹ ਜਾਂਦੀ ਏ ਉੱਥੇ ਦਾ ਇੱਕ ਕਦਮ ਜਾਂਦਾ ਹੈ। ਇਹ ਬੁਰਾਕ ਨੇ ਪਹਿਲਾ ਕਦਮ ਹੀ ਪਟਿਆ ਤੇ ਮਦੀਨਾ ਆ ਗਿਆ। ਮਦੀਨੇ ਅਸੀਂ ਚੱਲੇ ਤੇ ਅਸੀਂ ਮਸਜਿਦ ਅਕਸਾ ਅੰਦਰ ਪਹੁੰਚ ਗਏ ਆ, ਬੈਤੁਲ ਮੁਕੱਦਸ ਅੰਦਰ ਪਹੁੰਚ ਗਏ ਆ। ਆਕਾ ਫਰਮਾਉਂਦੇ ਨੇ ਬੈਤੁਲ ਮੁਕੱਦਸ ਅੰਦਰ ਜਾ ਕੇ ਮੈਂ ਕੀ ਵੇਖਣਾ ਵਾ, ਇੱਕ ਕੁੰਡੇ ਦੇ ਨਾਲ ਬੁਰਾਕ ਬੰਨ ਦਿੱਤੀ ਗਈ ਏ। ਜਿਬਰੀਲ ਆਂਦੇ ਨੇ ਸੋਹਣਿਆ ਇੱਥੇ ਬੁਰਾਕ ਨੂੰ ਬੰਨ ਦੇਵੋ, ਤੁਹਾਡੇ ਤੋਂ ਪਹਿਲੇ ਨਬੀਆਂ ਦੀਆਂ ਸਵਾਰੀਆਂ ਵੀ ਇੱਥੇ ਹੀ ਬੰਨੀਆਂ ਜਾਂਦੀਆਂ ਸਨ, ਇੱਥੇ ਬੁਰਾਕ ਨੂੰ ਬੰਨ ਦੇਵੋ। ਉੱਥੇ ਬੁਰਾਕ ਨੂੰ ਆਕਾ ਫਰਮਾਉਂਦੇ ਨੇ ਮੈਂ ਬੰਨ ਦਿੱਤਾ ਏ। ਜਦੋਂ ਅੰਦਰ ਦਾਖਲ ਹੋਇਆ ਤੇ ਸਾਰੇ ਨਬੀ ਮਸਜਿਦ ਅਕਸਾ ਅੰਦਰ ਪਹਿਲਾਂ ਹੀ ਪਹੁੰਚੇ ਹੋਏ ਨੇ। ਅਰਜ਼ ਕੀਤੀ ਜਿਬਰੀਲ ਸੋਨੇ ਨੂੰ ਆਗੇ, ਅਰਜ਼ ਕੀਤੀ ਜਿਬਰੀਲ ਸੋਨੇ ਨੂੰ ਆਗੇ, ਚਲੋ ਆ ਕਰ ਰੱਬ ਦਾ ਪੈਗਾਮ ਆ ਗਿਆ ਹੈ, ਸਵਾਰੀ ਲਈ ਦਰ ਤੇ ਬੁਰਾਕ ਆ ਗਿਆ ਹੈ, ਵਾਕਾ ਫੜਨ ਲਈ ਗੁਲਾਮ ਆ ਗਿਆ ਹੈ। ਜਦ ਅਕਸਾ ਚ ਪਹੁੰਚੇ ਮੇਰੇ ਆਕਾ ਪਿਆਰੇ, ਖੜੇ ਸਨ ਨਬੀ ਇੰਤਰਾਈ ਚ ਸਾਰੇ, ਤਾਂ ਜਿਬਰੀਲ ਨਬੀਆਂ ਨੂੰ ਐਲਾਨ ਕੀਤਾ, ਸਫਾ ਠੀਕ ਕਰ ਲਓ ਇਮਾਮ ਆ ਗਿਆ ਹੈ। ਆਗਾ ਮਸਜਿਦ ਅਕਸਾ ਅੰਦਰ ਪਹੁੰਚੇ ਨੇ, ਸਾਰੇ ਨਬੀ ਖੜੇ ਨੇ। ਕੋਈ ਸੋਚਦਾ ਅੱਜ ਜਮਾਤ ਤੇ ਮੈਂ ਕਰਵਾਵਾਂਗਾ, ਕੋਈ ਸੋਚਦਾ ਅੱਜ ਜਮਾਤ ਮੈਂ ਕਰਵਾਵਾਂਗਾ। ਗੱਲ ਮੁਕਸਰੇ ਜਬਰੀਲ ਨੇ ਮੇਰੇ ਨਬੀ ਨੂੰ ਬਾਹ ਫੜਿਆ ਤੇ ਮੁਸੱਲੇ ਤੇ ਕਰ ਛੱਡਿਆ। ਜਬਰੀਲ ਆਂਦੇ ਨੇ ਸੋਹਣਿਓ ਜਿੱਥੇ ਤੁਸੀਂ ਹੋਵੋ ਕੋਈ ਮੁਸੱਲੇ ਤੇ ਖਲੋ ਹੀ ਨਹੀਂ ਸਕਦਾ ਏ। ਓਏ ਲੋਕੋ, ਮੇਰੇ ਆਕਾ ਨੇ ਦੋ ਰਕਤਾਂ ਨਮਾਜ਼ ਨਬੀਆਂ ਨੂੰ ਪੜ੍ਹਾਈ ਏ। ਮਸਜਿਦ ਅਕਸਾ ਅੰਦਰ ਨਬੀਆਂ ਨੂੰ ਦੋ ਰਕਤਾਂ ਨਮਾਜ਼ ਪੜ੍ਹਾ ਕੇ ਇਮਾਮ ਉਲੰਬੀਆ ਦਾ ਲਕਬ ਮੇਰੇ ਆਕਾ ਨੂੰ ਮਿਲ ਗਿਆ। ਹੁਣ ਨਮਾਜ਼ ਤੋਂ ਬਾਅਦ ਮੇਰੇ ਆਕਾ ਦੇ ਸਾਹਮਣੇ ਦੋ ਪਿਆਲੇ ਲਿਆਂਦੇ ਗਏ ਨੇ, ਇੱਕ ਅੰਦਰ ਦੁੱਧ ਇੱਕ ਅੰਦਰ ਸ਼ਰਾਬ। ਇਹ ਦੋ ਪਿਆਲੇ ਮੇਰੇ ਆਕਾ ਦੇ ਸਾਹਮਣੇ ਲਿਆਂਦੇ ਗਏ ਮਹਿਮਾਨ ਨਵਾਜ਼ੀ ਦੇ ਤੌਰ ਤੇ। ਆਕਾ ਨੇ ਦੁੱਧ ਵਾਲਾ ਪਿਆਲਾ ਪੀਤਾ, ਸ਼ਰਾਬ ਨੂੰ ਆਕਾ ਨੇ ਨਹੀਂ ਪੀਤਾ। ਜਬਰੀਲ ਆਂਦੇ ਨੇ ਸੋਹਣਿਓ ਫਿਤਰਤ ਤੇ ਅਮਲ ਕੀਤਾ, ਜੇ ਅਗਰ ਤੁਸੀਂ ਸ਼ਰਾਬ ਪੀ ਲੈਂਦੇ ਤੁਹਾਡੀ ਉਮਤ ਨੇ ਸ਼ਰਾਬੀ ਬਣ ਜਾਣਾ ਸੀ। ਆਕਾ ਨੇ ਦੁੱਧ ਪੀਤਾ, ਸ਼ਰਾਬ ਨੂੰ ਨਹੀਂ ਪੀਤਾ।